ਫੌਜੀ 에어ਪੋਰਟ ਦੇ ਉੱਤੇ ਆਪਾਂ ਪਹੁੰਚ ਗਏ ਹੈਗੇ ਆ ਤੇ ਇੱਥੇ ਬਸ ਹੁਣ ਵਿਦਾਇਗੀ ਦਾ ਟਾਈਮ ਜਿਹੜਾ ਉਹ ਆ ਗਿਆ ਹੈਗਾ ਫਾਈਨਲ ਡੈਸਟੀਨੇਸ਼ਨ ਜਿਹੜੀ ਹੈ ਉਹ ਮੇਰੀ ਫਰਾਂਸ ਨਹੀਂ ਹੈ ਕੋਈ ਹੋਰ ਹੈਗੀ ਹੈ ਮੇਨ ਟਿਕਾਣੇ ਦੇ ਉੱਤੇ ਜਿੱਥੇ ਆਣਾ ਸੀਗਾ ਉਹ ਪਹੁੰਚ ਚੁੱਕੇ ਹੈਗੇ ਆ ਤੇ ਮਹਾਰਥੀ ਸਾਨੂੰ ਲੈਣ ਵਾਸਤੇ ਆ ਗਏ ਨੇ हेलो गाइज वेलकम बैक टू माई चैनल की हाल चाल है सारे का आशा है कि तुम सारे जाने बिल्कुल ठीक ठाक होवोगे तंदुरुस्त होवोगे पिछले व्लॉग के दसिया कि मैं फ्रांस जा रहा वा तो टिकट वगैरह सब कुछ हो चुकी है वीज़ा लग चुका है तो हूँ बस गड्डी दे विच बैठे हुए हैं तो एयरपोर्ट वाले पासे नू इस टाइम रवाना हो चुके हैं तो इधर महानस्ती भी साढ़े नाल है बीबी जी सिर्फ एयरपोर्ट तक तो राती इनू मैं क्या हैगा मैं रोना रोना नहीं हैगा है ना अज फिर रोई हैगी है इन्ना कुछ बंदा इमोशनल होंदा शाहबाज सिंह घरे सुता पिया हैगा ਤੇ ਉਹਨੂੰ ਸੁੱਤੇ ਨੂੰ ਛੱਡ ਕੇ ਆਏ ਹੈਗੇ ਆ ਰਾਤੀ ਉਹਨੂੰ ਵੈਸੇ ਮੈਂ ਮਿਲਿਆ ਸੀਗਾ ਚੰਗੀ ਤਰ੍ਹਾਂ ਉਹ ਤੇ ਨਹੀਂ ਮੈਨੂੰ ਮਿਲਿਆ ਮੈਂ ਉਹਨੂੰ ਮਿਲਿਆ ਸੀਗਾ ਤੇ ਉਹਨੂੰ ਸੁੱਤੇ ਨੂੰ ਛੱਡ ਦਿੱਤਾ ਹੈਗਾ ਤੇ ਅੱਜ ਮੰਮੀ ਪਾਪਾ ਵੀ ਜਿਹੜੇ ਨੇ ਉਹ ਵੀ ਦੋਵੇਂ ਜਣੇ ਇਮੋਸ਼ਨਲ ਹੋ ਗਏ ਸੀਗੇ ਵੈਸੇ ਹੁੰਦੇ ਤਾਂ ਨਹੀਂ ਹੁੰਦੇ ਪਤਾ ਨਹੀਂ ਅੱਜ ਕੀ ਹੋਇਆ ਅੱਜ ਉਹ ਵੀ ਇਮੋਸ਼ਨਲ ਹੋ ਗਏ ਸੀਗੇ ਬੀਬੀ ਜੀ ਵੀ ਇਮੋਸ਼ਨਲ ਹੋ ਗਏ ਸੀਗੇ ਤੇ ਚਲੋ ਕੋਈ ਗੱਲ ਨਹੀਂ ਪਰ ਮੈਂ ਨਹੀਂ ਹੋਇਆ ਮੈਂ ਇੱਦਾਂ ਤਾਂ ਕਿਉਂ ਹਾਂ ਇਹ ਮੈਨੂੰ ਨਹੀਂ ਪਤਾ ठीक है तो अज असी टैक्सी करके एयरपोर्ट नहीं जा रहे अज सानू दीदी लैन वास्ते आए ने ते उन्हां दे नाल जा रहे हैं बीबी जी ने स्पैशल डिमांड की सी दीदी ने कि तुम आओ तो वो आए ने सानू लैन वास्ते देखो अगे दीदी बैठे हुए ने इधर इधर साढ़े मुकेश भैया ने स्पेशल थैंक्स टू मुकेश भैया हाँ क्योंकि ये सवेरे सवेरे आए ने इन्हां दा टाइम तो वैसे लेट हुंदा होएगा ना सवेरे सवेरे आए ने जल्दी आए ने ते हुण एयरपोर्ट जाके वेखदे आ कि बनता की है क्योंकि जदों दा ये कोविड दा ड्रामा शुरू होया हैगा तद दा मैं फस्ट टाइम इंटरनेशनल फ्लाइट जिहड़ी है वह लै रहा हैगा वा अज तक मैं इंटरनेशनल फ्लाइट नहीं लई दो साल हो गए ने ते हुण वेखदे आ की बनता पहला तो यह हुंदा सी ना बंदे कोल टिकट हैगी है वीज़ा हैगा तो बंदा जा सकदा कन्फर्म है अज दा टाइम इहो जिहा है पता नहीं है की होना की नहीं होना एयरपोर्ट तो जान देंदे ने वापस मोड़ देंदे ने की करदे ने की नहीं करदे कुछ नहीं पता चलो अपनी रिपोर्ट तो नैगेटिव ही हैगी है वैसे कोविड की जड़ी कराई सी हुण जाके पता लगेगा बनता की है लो जी एयरपोर्ट के उत्ते आपां पहुंच गए हैगे आ ते इत्थे बस हुण विदाइगी का टाइम जिहड़ा आ गया हैगा मेरी अखां दे उत्ते भाफ जी आई जा रही है मास्क लाया ना चिटा चिटा हो रहा होएगा तो इधर अथू आ रहे ने इधर भाफ आ रही इधर अथू आ रहे तो हम फोटो खिंचन का टाइम आ गया दीदी साड़ी फोटो खिंचन गए चल फोटो खिंचा ला हम ठीक है तो पुठे काम नहीं करने लो जी एयरपोर्ट के उत्ते आप पहुँच गए है तो अज तो एयरपोर्ट जो खाली पिया वैसे For me, it's not my birthday yet, 'cause I gotta say you're looking like a gift for me, wrapped up nice and neat, baby. Get in my way now, don't be shy. We'll be here dancing day and night. Get in my groove now, don't be shy. लोरी जो कुछ होना सीगा वो हो चुका है एयरपोर्ट दे अंदर प्रॉपर एंट्री जड़ी है वो मिल चुकी है आज बड़ा मतलब रश घट सीगा आज रश घट सीगा भीड़ बिल्कुल भी नहीं सी हैगी बहुत थोड़े जे जाने सीगे वैसे मेरे नाल हुंदा इदां ही है जदों भी मैं आना ना भीड़ जिहड़ी है वह मैनू हमेशा थोड़ी ही मिलती है नहीं तो वैसे एयरपोर्ट दियां वीडियोज़ वेखो तो बहुत ज़्यादा भीड़ हुंदी हैगी है बोर्डिंग पास मिल गया आपां नूं अपना इमीग्रेशन भी हो गई अपनी तो उस तो बाद बैग जिहड़ा चैक हुंदा है वह भी हो गया तो हुण मैं जा रहा अपने गेट वाले पासे तो बस नज़ारे लैंदे आ हुण पैरिस जाने आ ओथे घूमांगे फिर अजे ना मेरी बोर्डिंग नू पिया वा डेढ़ घंटा इस टाइम सवा ग्यारह होए ने ते पौने एक बजे की बोर्डिंग हैगी है
ਤੇ ਮੈਂ ਸੋਚਿਆ ਕਿਉਂ ਨਾ ਕੁਝ ਖਾ ਪੀ ਲਈਏ ਤੇ ਖਾਣਾ ਪੀਣਾ ਤੇ ਮੈਂ ਲੈ ਕੇ ਆਇਆ ਹੋਇਆ ਵਾਂ ਤੇ ਬਸ ਉੱਪਰ ਚੱਲਦੇ ਆ ਫੂਡ ਕੋਰਟ ਦੇ ਵਿੱਚ ਉੱਥੇ ਬਹਿਨੇ ਆ ਉੱਥੇ ਬਹਿਣ ਦੀ ਜਗ੍ਹਾ ਹੁੰਦੀ ਆ ਤੇ ਬਹਿ ਕੇ ਖਾਣੇ ਪੀਨੇ ਆ ਆ ਰਿਹਾ ਸਾਰਿਆ ਸਾਰਾ ਫੂਡ ਕੋਰਟ ਵਾਲਾ ਏਰੀਆ ਅੱਜ ਤੇ ਇਹ ਵੀ ਸਾਰਿਆ ਸਾਰਾ ਖਾਲੀ ਪਿਆ ਇੱਧਰ ਸ਼ਾਪਸ ਵਗੈਰਾ ਹੈਗੀਆਂ ਨੇ ਤੇ ਆ ਹੈਗੀ ਆ ਬਹਿਣ ਦੀ ਜਗ੍ਹਾ ਫੂਡ ਕੋਰਟ ਦੇ ਵਿੱਚ ਆ ਕੇ ਮਾਸਕ ਤੋਂ ਆਜ਼ਾਦੀ ਮਿਲੀ ਹੈਗੀ ਹੈ ਮਾਸਕ ਲਾਇਆ ਹੈਗਾ ਹੁਣ ਕੁਛ ਛਕਾਂਗੇ ਮਾਸਕ ਲਾ ਕੇ ਨਾ ਅੰਦਰ ਘੁੰਮਣਾ ਬੜਾ ਔਖਾ ਹੋ ਜਾਂਦਾ ਕਿਉਂਕਿ ਗਰਮ ਜਿਹਾ ਹੁੰਦਾ ਨਾ ਅੰਦਰ ਵੀ ਸਾਹ ਲੈਣਾ ਜਿਹੜਾ ਬੜਾ ਔਖਾ ਹੋ ਜਾਂਦਾ ਹੈਗਾ ਚਲੋ ਹੁਣ ਕੁਛ ਛਕਦੇ ਹਾਂ ਨਾਲੇ ਘਰ ਫੋਨ ਲਾਉਂਦੇ ਹਾਂ ਇੱਕ ਵਾਰੀ ਵੇਖਦੇ ਹਾਂ ਕਿਤੇ ਅਜੇ ਵੀ ਰੋਈ ਤਾਂ ਨਹੀਂ ਜਾਂਦੇ ਸਾਰੇ ਜਾਣੇ ਕਿਉਂਕਿ ਜਦੋਂ ਸਵੇਰੇ ਮੈਨੂੰ ਤੋਰਿਆ ਉਦੋਂ ਸਾਰੇ ਜਾਣੇ ਰੋਣ ਲੱਗੇ ਹੋਏ ਸੀਗੇ ਲਓ ਜੀ ਆਪਣਾ ਖਾਣਾ ਪੀਣਾ ਜਿਹੜਾ ਉਹ ਹੋ ਚੁੱਕਿਆ ਹੈਗਾ ਅਤੇ ਹੁਣ ਚੱਲਿਆ ਮੈਂ ਆਪਣੇ ਗੇਟ ਵੱਲ ਅੱਧਾ ਘੰਟਾ ਰਹਿ ਗਿਆ ਹੈਗਾ ਬੋਰਡਿੰਗ ਨੂੰ ਅਤੇ ਗੇਟ ਵੱਲ ਚੱਲਦੇ ਹਾਂ ਗੇਟ ਨੰਬਰ ਹੈਗਾ ਆਪਣਾ 11 So fast, baby, I will show you how you can catch my vibe. And right away, I got so much time looping in the blurry lights. Get in my way now, don't be shy. We'll be at the Santa Baba Vega. ਆਪਣਾ ਗੇਟ ਹੈਗਾ 11 ਯਾਨੀ ਕਿ ਆਪਾਂ ਜਾਣਾ ਇੱਧਰ ਵੈਸੇ ਗੱਲ ਮੈਂ ਨੋਟ ਕੀਤੀ ਹੈ ਜਦੋਂ ਬੰਦਾ ਇਕੱਲਾ ਹੁੰਦਾ ਨਾ ਉਦੋਂ ਵਲੌਗ ਕਰਨਾ ਜਿਹੜਾ ਉਹ ਬੜਾ ਹੀ ਜ਼ਿਆਦਾ ਔਖਾ ਹੋ ਜਾਂਦਾ ਸ਼ਾਬਾਜ਼ ਹੋਵੇ ਸਿਮਰ ਹੋਵੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ ਅਤੇ ਵਲੌਗ ਜਿਹੜਾ ਉਹ ਬਣਦਾ ਰਹਿੰਦਾ ਹੈਗਾ ਪਰ ਮੈਂ ਇਕੱਲਾ ਕੀ ਬੋਲਾਂ ਹੈ ਨਾ ਕਈ ਵਾਰੀ ਔਖਾ ਹੋ ਜਾਂਦਾ ਬੰਦੇ ਨਾਲ ਕੁਛ ਘਟਿਆ ਘੁਟਿਆ ਹੋਵੇ ਤਾਂ ਚੱਲ ਬੰਦਾ ਕਹਿੰਦਾ ਵੀ ਹੈ ਵੀ ਆਹ ਘਟਨਾ ਮੇਰੇ ਨਾਲ ਘਟੀ ਹੈ ਉਹ ਬੰਦਾ ਐਕਸਪਲੇਨ ਕਰ ਦਿੰਦਾ ਉਸ ਘਟਨਾ ਨੂੰ ਅਤੇ ਅੱਜ ਜਿਹੜਾ ਹਾਲੇ ਤੱਕ ਤਾਂ ਸਾਰਾ ਕੁਝ ਜਿਹੜਾ ਉਹ ਸਮੂਥ ਹੀ ਚੱਲਦਾ ਪਿਆ ਹੈਗਾ ਦਾ ਟਾਈਮ ਹੋ ਗਿਆ ਹੈਗਾ ਅਤੇ ਆਈਏ ਰੋਟੀ ਦੁਪਹਿਰ ਦੀ ਲਓ ਜੀ ਆਪਣਾ ਜਹਾਜ਼ ਜਿਹੜਾ ਉਹ ਲੈਂਡ ਕਰ ਚੁੱਕਿਆ ਪੈਰਿਸ ਦੀ ਧਰਤੀ ਦੇ ਉੱਤੇ ਅਤੇ ਆਪਣਾ ਇਮੀਗ੍ਰੇਸ਼ਨ ਜਿਹੜਾ ਹੋ ਗਿਆ ਬੜਾ ਸਮੂਥ ਇਮੀਗ੍ਰੇਸ਼ਨ ਸੀਗਾ ਮਤਲਬ ਕੁਛ ਵੀ ਨਹੀਂ ਮੰਗਿਆ ਉਹਨਾਂ ਨੇ ਸਿਰਫ ਮੇਰਾ ਪਾਸਪੋਰਟ ਵੇਖਿਆ ਅਤੇ ਨਾਲ ਬੋਰਡਿੰਗ ਪਾਸ ਵੇਖਿਆ ਬਸ ਕੋਈ ਕੋਵਿਡ ਟੈਸਟ ਨਹੀਂ ਕੋਈ ਇੱਥੇ ਵੈਕਸੀਨ ਨਹੀਂ ਕੋਈ ਕੁਛ ਨਹੀਂ ਪੁੱਛਿਆ ਗਿਆ ਮਤਲਬ ਬੜੇ ਆਰਾਮ ਦੇ ਨਾਲ ਉਹਨਾਂ ਨੇ ਭੇਜ ਦਿੱਤਾ ਹੈਗਾ ਅਤੇ ਹੁਣ ਮੈਂ ਜਾ ਰਿਹਾ ਆਪਣਾ ਸਮਾਨ ਲੈਣ ਵਾਸਤੇ ਬਾਕੀ ਵੇਖਦੇ ਹਾਂ ਹੁਣ ਬਾਹਰ ਨਿਕਲ ਕੇ ਕਿਹੋ ਜਿਹਾ ਹੈਗਾ ਏਅਰਪੋਰਟ ਹਾਲੇ ਤੱਕ ਤਾਂ ਵਧੀਆ ਪਹਿਲਾਂ ਮੈਂ ਇੱਕ ਲਾਈਨ ਦੂਸਰੀ 'ਚ ਲੱਗ ਗਿਆ ਸੀਗਾ ਅਤੇ ਉੱਥੇ ਮੈਨੂੰ ਲੱਗਾ ਥੋੜ੍ਹਾ ਜਿਹਾ ਪੰਗਾ ਹੈ ਉਹ ਜਿਹੜਾ ਇਮੀਗ੍ਰੇਸ਼ਨ ਔਫਿਸਰ ਸੀਗਾ ਬੜੀ ਦੇਰ ਲਾ ਰਿਹਾ ਸੀਗਾ ਫਿਰ ਮੈਂ ਦੂਸਰੀ ਜਗ੍ਹਾ ਗਿਆ ਉੱਥੇ ਇੱਕ ਲੇਡੀ ਔਫਿਸਰ ਸੀ ਬਸ ਉਹਨੇ ਤਾਂ ਮਸਾਂ ਇੱਕ ਮਿੰਟ ਲਾਇਆ ਹੋਣਾ ਇੱਕ ਮਿੰਟ ਦੇ ਵਿੱਚ ਹੀ ਕੰਮ ਕਰਤਾ ਅਤੇ ਅੱਜ ਪਹਿਲੀ ਵਾਰ ਫਰਾਂਸ ਪੈਰਿਸ ਦੀ ਧਰਤੀ ਦੇ ਉੱਤੇ ਪੁੱਜੇ ਹੈਗੇ ਹਾਂ ਅੱਜ ਨਵਾਂ ਐਕਸਪੀਰੀਅੰਸ ਹੈ ਇੱਕ ਵਧੀਆ ਲੱਗ ਰਿਹਾ ਆਪਣਾ ਗੇਟ ਨੰਬਰ ਹੈ 43 ਉਸ ਪਾਸੇ ਨੂੰ ਜਾ ਰਿਹਾ ਹਾਂ ਬੈਗ ਦੇ ਲਈ ਸਾਰੀ ਸਾਰੀ ਇੱਥੇ ਭੀੜ ਜਿਹੜੀ ਉਹ ਲੱਗੀ ਹੋਈ ਹੈ ਅਤੇ ਆ ਤੁਸੀਂ ਦਰਸ਼ਨ ਕਰ ਲਓ ਏਅਰਪੋਰਟ ਦੇ ਇਹ ਹੈ ਪੈਰਿਸ ਦਾ ਏਅਰਪੋਰਟ ਚਾਰਲਸ ਦੇ ਗੋਲੇ ਕਹਿੰਦੇ ਨੇ ਵੈਸੇ ਇੰਨੀ ਲੰਬੀ ਬੈਲਟ ਜਿਹੜੀ ਅੱਜ ਪਹਿਲੀ ਵਾਰੀ ਵੇਖੀ ਹੈ ਮੈਂ ਇੱਧਰੋਂ ਦੀ ਸ਼ੁਰੂ ਹੋ ਕੇ ਉੱਧਰ ਜਾ ਕੇ ਉਹ ਪਿੱਛੇ ਤੱਕ ਜਾਂਦੀ ਪਈ ਹੈ ਐਡੀ ਲੰਬੀ ਬੈਲਟ ਮੈਂ ਕਿਸੇ ਏਅਰਪੋਰਟ 'ਤੇ ਵੇਖੀ ਨਹੀਂ ਅੱਜ ਤੱਕ ਵੈਸੇ ਇੱਥੇ ਵਾਹਵਾ ਹੀ ਵੱਡੀ ਹੈਗੀ ਹੈ ਲਓ ਜੀ ਸਮਾਨ ਆਪਣਾ ਆ ਗਿਆ ਹੈਗਾ ਦੋਵੇਂ ਬੈਗ ਆ ਗਏ ਨੇ ਅਤੇ ਆਹ ਨਵਾਂ ਬੈਗ ਲਿਆ ਸੀਗਾ ਲਾਲ ਵਾਲਾ ਅਤੇ ਇਹਦੇ 'ਚ ਤਾਂ ਕੰਮ ਵੀ ਖਰਾਬ ਹੋ ਗਿਆ ਇੱਕ ਥਾਂ ਤੋਂ ਫਟ ਹੀ ਗਿਆ ਹੈਗਾ ਮਤਲਬ ਨਵਾਂ ਬੈਗ ਸੀਗਾ ਲੱਗਦਾ ਨਹੀਂ ਪਿਆ ਕਿ ਨਵਾਂ ਹੈਗਾ ਇੰਨਾ ਗੰਦਾ ਹੋ ਗਿਆ ਅਤੇ ਉਹ ਤੋਂ ਫਟ ਵੀ ਗਿਆ ਕਿਹੜੇ ਪਾਸੇ ਫਟਿਆ ਤੁਹਾਨੂੰ ਮੈਂ ਬਾਅਦ 'ਚ ਵਿਖਾਵਾਂਗਾ ਸ਼ਾਇਦ ਉਹ ਵਾਲਾ ਪਾਸਾ ਜਿਹੜਾ ਨਾ ਥੱਲੇ ਚਲਾ ਗਿਆ ਹੈਗਾ ਅਤੇ ਹੁਣ ਮੈਨੂੰ ਲੈਣ ਵਾਸਤੇ ਨਾ ਵੀਰ ਜੀ ਆਏ ਨੇ ਉਹਨਾਂ ਦੇ ਨਾਲ ਹੁਣ ਮੈਂ ਉਹਨਾਂ ਦੇ ਘਰ ਜਾਵਾਂਗਾ ਅਤੇ ਉਸ ਤੋਂ ਬਾਅਦ ਅੱਗੇ ਕਿਤੇ ਹੋਰ ਜਾਣਾ ਹੈਗਾ ਉਹ ਕਿੱਥੇ ਜਾਣਾ ਹੈਗਾ ਉਹ ਤੁਹਾਨੂੰ ਮੈਂ ਬਾਅਦ 'ਚ ਦੱਸਦਾ
ਅਤੇ ਫਾਈਨਲ ਡੈਸਟੀਨੇਸ਼ਨ ਜਿਹੜੀ ਹੈ ਉਹ ਮੇਰੀ ਫਰਾਂਸ ਨਹੀਂ ਹੈ, ਕੋਈ ਹੋਰ ਹੈਗੀ ਹੈ। ਟਰੋਲੀ ਲਈ ਤਾਂ ਹੈਗੀ ਹੈ, ਜਾਂਦੀ ਕਿਸੇ ਹੋਰ ਪਾਸੇ ਨੂੰ, ਕਦੀ ਖੱਬੇ ਪਾਸੇ ਚਲ ਜਾਂਦੀ, ਕਦੀ ਸੱਜੇ ਪਾਸੇ ਚਲ ਜਾਂਦੀ ਹੈ। ਸਿੱਧੀ ਹੋ ਗਿਆ, ਜਾਣ ਦਾ ਨਾ ਹੀ ਨਹੀਂ ਲੈਂਦੀ ਪਈ, ਕਾਫੀ ਲੰਬਾ ਟਾਈਮ ਲੱਗ ਗਿਆ ਕਿਉਂਕਿ ਬੈਲਟ ਜਿਹੜੀ ਸੀਗੀ ਉਹ ਕਾਫੀ ਲੰਬੀ ਸੀਗੀ ਅਤੇ ਇਸ ਕਰਕੇ ਟਾਈਮ ਵੀ ਜਿਹੜਾ ਉਹ ਜ਼ਿਆਦਾ ਲੱਗ ਗਿਆ ਬੈਗ ਆਉਣ ਦੇ ਵਿੱਚ। ਬਸ ਹੁਣ ਵੀਰ ਜੀ ਹੁਣੀ ਬਾਹਰ ਵੇਟ ਕਰਦੇ ਪਏ ਨੇ, ਉਹਨਾਂ ਦੇ ਕੋਲ ਚੱਲਦੇ ਹਾਂ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਘਰ ਜਾਵਾਂਗਾ। ਜੇ ਤਾਂ ਹੋ ਸਕਿਆ ਵੀਡੀਓ ਬਣਾਈ ਗਈ ਉੱਥੇ ਇੱਦਾਂ ਦਾ ਮਾਹੌਲ ਹੋਇਆ ਤਾਂ ਵੀਡੀਓ ਬਣਾਵਾਂਗਾ, ਨਹੀਂ ਤਾਂ ਅੱਗੇ ਕੰਟੀਨਿਊ ਕਰਾਂਗੇ ਫਿਰ ਬਾਅਦ ਵਿੱਚ। ਟਾਈਮ ਵੱਜੇ ਨੇ ਸਵੇਰ ਦੇ 5 ਅਤੇ ਮੈਂ ਪਹੁੰਚ ਕੇ ਹੈਗਾ ਵਾਂ ਪੈਰਿਸ ਦੇ ਓਰਲੀ ਏਅਰਪੋਰਟ ਦੇ ਉੱਤੇ। ਰਾਤੀ ਰੁਕਿਆ ਸੀਗਾ ਮੈਂ ਵੀਰ ਜੀ ਹੋਣਾ ਦੇ ਵੱਲ ਅਤੇ ਉਹਨਾਂ ਨੇ ਹੀ ਇੱਥੇ ਤੱਕ ਮੈਨੂੰ ਛੁਡਵਾ ਦਿੱਤਾ ਹੈਗਾ। ਅਤੇ ਇਸ ਟਾਈਮ ਜਿਹੜੇ ਵੱਜਦੇ ਪਏ ਨੇ ਉਹ ਵੱਜਦੇ ਪਏ ਨੇ ਸਵੇਰ ਦੇ 5 ਅਤੇ ਮੇਰੀ ਜਿਹੜੀ ਫਲਾਈਟ ਸੀ ਨਾ ਉਹਦਾ ਟਾਈਮ ਸੀਗਾ 6:40 ਦਾ, ਪਰ ਉਹ ਵਾਲੀ ਫਲਾਈਟ ਜਿਹੜੀ ਆ ਉਹ ਕੈਂਸਲ ਹੋ ਚੁੱਕੀ ਹੈਗੀ ਹੈ ਅਤੇ ਉਹਦੀ ਜਗ੍ਹਾ ਦੂਸਰੀ ਫਲਾਈਟ ਜਿਹੜੀ ਆ ਉਹ ਮਿਲ ਗਈ ਹੈਗੀ ਹੈ। ਉਹ ਫਲਾਈਟ ਮਿਲੀ ਹੈਗੀ ਹੈ ਤਕਰੀਬਨ 8 ਵਜੇ ਦੀ ਅਤੇ ਹੁਣ ਮੈਂ ਉਹੀ ਦੇਖਦਾ ਪਿਆ ਸੀਗਾ ਸਕਰੀਨ ਦੇ ਉੱਤੇ ਅਤੇ ਇਹ ਵਾਲੀ ਫਲਾਈਟ ਲੈ ਕੇ ਅਤੇ ਫਿਰ ਜਾਵਾਂਗੇ ਆਪਾਂ ਲਿਸਬਨ ਵਾਲੇ ਪਾਸੇ ਨੂੰ। ਲਿਸਬਨ ਕਿੱਥੇ ਪੈਂਦਾ? ਪੁਰਤਗਾਲ ਦੇ ਵਿੱਚ, ਪੋਰਚੁਗਲ ਦੇ ਵਿੱਚ। ਅਤੇ ਬਸ ਡਿਪਾਰਚਰ ਇੱਥੋਂ ਵੇਖ ਲਿਆ ਕਿੰਨੇ ਨੰਬਰ ਦੇ ਉੱਤੇ ਹੈ ਅਤੇ ਹੁਣ ਚੱਲਿਆ ਮੈਂ। ਆਹ ਦੇਖੋ ਨੀਚੋਂ ਦੀ 3 ਨੰਬਰ ਦੇ ਉੱਤੇ ਲਿਸਬਨ ਦੀ ਫਲਾਈਟ 8 ਵਜੇ ਦੀ TP-441 ਅਤੇ 2 ਨੰਬਰ ਡਿਪਾਰਚਰ ਹੈ ਇਹਦਾ ਅਤੇ ਉੱਥੇ ਚੱਲਦੇ ਹਾਂ। ਇੱਥੇ ਡਿਪਾਰਚਰ ਦਾ ਵੀ ਵੱਖਰਾ ਵੱਖਰਾ ਹਿਸਾਬ ਹੈ ਨਾ, 2 ਨੰਬਰ ਡਿਪਾਰਚਰ ਜਿਹੜਾ ਉਹ ਇਸ ਪਾਸੇ ਨੂੰ ਆਏਗਾ। ਆਹ ਦੇਖੋ ਜੀ ਗਲੋਬ ਟੰਗਿਆ ਹੋਇਆ ਇਹਨਾਂ ਨੇ ਉੱਤੇ ਅਤੇ ਉਹ ਸਾਹਮਣੇ ਨਜ਼ਰ ਆ ਰਿਹਾ ਡਿਪਾਰਚਰ 2, ਉੱਥੇ ਆ ਜਾਣਾ ਆਪਾਂ। ਪਹੁੰਚ ਗਿਆ ਮੈਂ ਜਿੱਥੇ ਸਮਾਨ ਜਿਹੜਾ ਉਹ ਸਬਮਿਟ ਕਰਨਾ ਹੈਗਾ, ਸਮਾਨ ਜਮ੍ਹਾਂ ਕਰਾਉਣਾ ਹੈਗਾ। ਆਹ ਹੈ ਟੈਪ ਪੋਰਚੁਗਲ, ਇੱਥੇ ਸਮਾਨ ਜਿਹੜਾ ਉਹ ਸ਼ਾਇਦ ਜਮ੍ਹਾਂ ਹੋਏਗਾ। ਇੰਨੇ ਕੁ ਲੋਕ ਇੱਥੇ ਅਜੇ ਖਲੋਤੇ ਹੋਏ ਨੇ ਅਤੇ ਲਾਈਨ ਲੱਗੀ ਹੋਈ ਹੈ। ਲਓ ਜੀ ਆਪਾਂ ਨੂੰ ਬੋਰਡਿੰਗ ਪਾਸ ਜਿਹੜਾ ਉਹ ਮਿਲ ਚੁੱਕਿਆ ਹੈਗਾ। ਮੇਰਾ ਨਾ ਇੱਕ ਡਾਊਟ ਸੀਗਾ, ਉਹ ਡਾਊਟ ਇਹ ਸੀਗਾ ਕਿ ਮੇਰੇ ਕੋਲ ਨਾ ਇੰਡੀਆ ਵਾਲਾ RT-PCR ਹੈਗਾ ਸੀਗਾ ਅਤੇ ਡਾਊਟ ਮੈਨੂੰ ਇਹ ਸੀਗਾ ਕਿ ਇੰਡੀਆ ਵਾਲਾ RT-PCR ਫਰਾਂਸ ਤੱਕ ਤਾਂ ਚੱਲ ਗਿਆ, ਪਰ ਕੀ ਇਹ ਲਿਸਬਨ ਵਾਸਤੇ ਅੱਗੇ ਚੱਲੇਗਾ? ਕਿਤੇ ਲਿਸਬਨ ਦੇ ਜਾਣ ਵਾਸਤੇ ਕਿਤੇ ਹੋਰ RT-PCR ਤਾਂ ਨਹੀਂ ਮੰਗਦੇ? ਪਰ ਜਦੋਂ ਉਹਨਾਂ ਨੂੰ ਮੈਂ ਇੰਡੀਆ ਵਾਲਾ ਹੀ RT-PCR ਵਿਖਾਇਆ ਅਤੇ ਉਹਨਾਂ ਨੇ ਐਕਸੈਪਟ ਕਰ ਲਿਆ ਹੈਗਾ, ਕੋਈ ਵੀ ਦਿੱਕਤ ਜਿਹੜੀ ਆ ਉਹ ਨਹੀਂ ਆਈ। ਕਿਉਂਕਿ ਜਿਹਨੂੰ ਮੈਂ ਸੁਣਿਆ ਸੀਗਾ ਉਹ ਕਹਿੰਦਾ ਸੀਗਾ ਕਿ ਦਿੱਕਤ ਆ ਸਕਦੀ ਹੈ, ਪਰ ਕੋਈ ਵੀ ਦਿੱਕਤ ਨਹੀਂ ਆਈ, ਇੰਡੀਆ ਵਾਲਾ RT-PCR ਹੀ ਚੱਲ ਗਿਆ। ਹਜੇ 48 ਘੰਟੇ ਪੂਰੇ ਨਹੀਂ ਸੀ ਹੋਏ ਅਤੇ ਲਿਸਬਨ ਵਾਸਤੇ ਵੈਸੇ ਵੀ 72 ਘੰਟੇ ਚਾਹੀਦੇ ਹੈਗੇ ਨੇ ਅਤੇ ਬੜੇ ਆਰਾਮ ਦੇ ਨਾਲ ਸਭ ਕੁਝ ਹੋ ਗਿਆ ਹੈਗਾ। ਮੇਰਾ ਬੈਗ ਜਿਹੜਾ ਸੀ ਨਾ ਉਹਦਾ ਵੇਟ ਹੋ ਗਿਆ ਸੀਗਾ ਜ਼ਿਆਦਾ ਅਤੇ ਇਹਨਾਂ ਨੇ ਮੇਰੇ ਕੋਲੋਂ 60 ਯੂਰੋ ਜਿਹੜੇ ਨੇ ਉਹਦੇ ਚਾਰਜ ਕੀਤੇ ਹੈਗੇ ਨੇ। ਵੇਟ ਸੀਗਾ ਤਕਰੀਬਨ 5 ਕਿਲੋ ਜ਼ਿਆਦਾ ਅਤੇ ਲਾ ਲਓ ਤੁਸੀਂ ਕਿ 5 ਕਿਲੋਆਂ ਦੇ 60 ਯੂਰੋ ਪੈ ਗਏ। ਇੰਡੀਆ ਦਾ ਪੈ ਗਿਆ ਮੇਰੇ ਖਿਆਲ 5,250 ਦੇ ਆਸ ਪਾਸ ਮੇਰੇ ਅਕਾਊਂਟ ਦੇ ਵਿੱਚੋਂ ਪੈਸੇ ਕੱਟੇ ਨੇ ਅਤੇ ਇੰਨੇ ਪੈਸੇ ਜਿਹੜੇ ਨੇ ਉਹ ਲੱਗ ਗਏ ਹੈਗੇ ਨੇ। ਲਓ ਜੀ ਸਵੇਰੇ ਸਵੇਰੇ ਵੇਖੋ ਫਰਾਂਸ ਦੀਆਂ ਰੌਣਕਾਂ, ਇਸ ਟਾਈਮ ਵੱਜੇ ਨੇ 5:30 ਦੇ ਕਰੀਬ ਹੋਇਆ ਹੋਣਾ ਮੇਰੇ ਖਿਆਲ। Can hang out on the beach without freezing. Yeah, isn't that amazing? In Christmas times, we'll be chilling and having a good, good time. Doesn't matter if the sun. ਲਓ ਜੀ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਜਿਵੇਂ ਮੈਨੂੰ ਬੋਰਡਿੰਗ ਪਾਸ ਮਿਲ ਚੁੱਕਿਆ ਅਤੇ ਉਸ ਤੋਂ ਬਾਅਦ ਜਿਹੜਾ ਬੈਗ ਵਗੈਰਾ ਚੈੱਕ ਹੁੰਦੇ ਨੇ ਉਹ ਵੀ ਚੈੱਕ ਹੋ ਚੁੱਕੇ ਨੇ ਅਤੇ ਹੁਣ ਮੈਂ ਜਾ ਰਿਹਾ ਆਪਣੇ ਗੇਟ ਵਾਲੇ ਪਾਸੇ। ਗੱਡੀ ਵੇਖੋ ਕਿਆ ਸ਼ਾਨਦਾਰ ਗੱਡੀ ਇੱਥੇ ਖੜੀ ਕੀਤੀ ਹੋਈ ਇਹਨਾਂ ਨੇ ਏਅਰਪੋਰਟ ਦੇ ਉੱਤੇ। ਹੈਗੀ ਤਾਂ ਨਕਲੀ ਹੈ ਪਰ ਲੱਗਦੀ ਕਿੰਨੀ ਸੋਹਣੀ ਪਈ ਹੈ। ਜੇ ਸ਼ਾਹਬਾਜ਼ ਇੱਥੇ ਹੁੰਦਾ ਨਾ ਸ਼ਾਹਬਾਜ਼ ਨੂੰ ਇਹ ਗੱਡੀ ਬੜੀ ਵਧੀਆ ਲੱਗਣੀ ਸੀਗੀ, ਉਹਨੇ ਕਹਿਣਾ ਸੀ ਮੈਂ ਬਹਿਣਾ ਵਿੱਚ ਇਹਦੇ। ਸੋ ਵੇਖਦੇ ਹਾਂ ਆਪਣੇ ਗੇਟ ਦੇ ਉੱਤੇ ਚੱਲ ਕੇ। ਵੈਸੇ ਤਾਂ 7:10 ਦੀ ਬੋਰਡਿੰਗ ਹੈਗੀ ਹੈ ਅਤੇ ਇਸ ਟਾਈਮ ਤਕਰੀਬਨ 6:15 ਹੁੰਦੇ ਪਏ ਨੇ ਅਤੇ ਥੋੜ੍ਹੀ ਦੇਰ ਤਾਂ ਇੱਥੇ ਵੀ ਵੇਟ ਕਰਨੀ ਪਏਗੀ। ਸਾਹਮਣੇ ਲਿਖਿਆ ਹੋਇਆ DEF, ਜੇ ਤੁਹਾਨੂੰ ਨਜ਼ਰ ਆ ਰਿਹਾ ਹੋਵੇ। ਵੈਸੇ ਗੋਪਰੋ ਦੇ ਵਿੱਚ ਬੰਦੇ ਨੂੰ ਛੇਤੀ ਕਿਤੇ ਕੁਛ ਨਜ਼ਰ ਆਉਂਦਾ ਨਹੀਂ ਹੈ ਕਿਉਂਕਿ ਨਾ ਇਹ ਵਾਈਡ ਐਂਗਲ ਦੇ ਵਿੱਚ ਲੈਂਦਾ ਨਾ। ਉਹ ਵੇਖੋ ਹੁਣ ਨਜ਼ਰ ਆ ਰਿਹਾ DEF ਅਤੇ ਆਪਣਾ ਗੇਟ ਜਿਹੜਾ ਉਹ F ਹੈਗਾ
तो आप जावे इस पासे न इधर सारिया शॉप्स वगैरह जड़िया ने वो है ने तो सोहना बनया हो जरा भी एयरपोर्ट जरा हूँ अं तो आ गए हैं इस पासे न बस फ्लाइट उड़ेगी तो लिस्बन पहुँच जावे तो हूँ जी जिंदगी शुरू होनी है ना लिस्बन पहुँचने तो बाद वो मेरी पहली जिंदगी दे नालो एकदम मतलब एकदम डिफरेंट होनी है एकदम डिफरेंट वो की कुछ होएगा वो तुहानू आने वाले व्लॉग्स के पता लगता रहेगा। अज पूरे सवा दो साल बाद अपना जिगरी मित्र उहदा नाम ही बलजीत सिंह हैगा अज पूरे सवा दो साल बाद मिलेगा वो मैनू मिलिया होया तकरीबन 2019 अक्तूबर का तो अज वो मिलेगा क्योंकि वह लिस्बन दे विच ही रहिंदा हैगा तो बस उहदे वाले पासे नू तुर पए आ हुण फ्लाइट उड़दी है तो पहुँचने वो कोल बाकी पैरिस एयरपोर्ट के उत्ते बहन का इंतजाम देखो कितना वधिया कीता होया एड्डा वधिया है ना मतलब शानदार लगता पे ऐसा लग रहा किसी घर का जिवें ड्रॉइंग रूम हुंदा उदों दा बनाया होया इधर स्क्रीनस वगैरह लगिया हुई ने तो अगे चलिए हम तुम दिखाने पैरिस का बाथरूम है जी एयरपोर्ट वाला बाथरूम तो मैं मराया सी तो मैं क्या चलो सू विखाई दी है ठीक है जी हूँ चलने बहर वॉशरूम आ जोड़ा एरोप्लेन तुम सामने नज़र आ रहा ना मैं लगता यही एरोप्लेन है अपना टैप वाला तो इधर है अपना बोर्डिंग गेट E12 तो इधर खलोती हुई है अपनी फ्लाइट तो उधर किसी होर एयरलाइन की फ्लाइट खलोती हुई है तो इतने चल रही है वीडियो गेम आखो आप ही चली जाती बोर्डिंग जी है वो शुरू हो चुकी हैगी है तो लाइन जी लग गई हैगी है तो लोग वैसे इंडिया वाला आ रही है लाइना बोर्डिंग गेट तो पहले ही ला लेंगे ने हाल तक उन्होंने बोर्डिंग खोली नहीं हैगी है पर फिर भी लाइन जी लगी नूं 5 मिनट जड़े ने हो भी गए हैं। मैं दोबारा वॉशरूम आना पै गया क्योंकि मेरी बोतल जी सी ना वो भरी हुई सी पूरी तो मैं पानी पी लिया जो बैग चैक वगैरह कराया जो मैं पानी ना पींदा तो जी मेरी बोतल पिछे पई है ना ए कड लेनी सी उन्होंने तो इस करके मैं जिन्ना बोतल च पानी सारा पी गया ताकि बोतल ना कढ़न तो हुण बार बार टॉयलेट जिहड़ा वो आई जा रहा है शुरुआत हो गई है पता नहीं अज कितनी बार जाना पेगा। मैं तो ना हार के बैग बूग उतार के बह ही गया वा बड़ी देर हो गई इन्हों खलोते मेरे पिछे खलोते हुए हैं तकरीबन 20 मिनट हो गए इन्हों मतलब वो अंदर अजे तक जा ही नहीं दे रहे हैं तो हूँ शायद हाँ हूँ जान लगे ने एक एक करके जोड़े ने जा रहे हैं मेरे पिछे तुम वेख रहे हो ना एक एक करके जाते पे ने सो ये सारे जान फिर ही उठागा बैग चुकागा फिर जावगा। लो जी अपना नंबर भी आ गया अं लग गए लाइन के थोड़े जे लोग रह गए ने उनते लो जी आप जा रहे फ्लाइट के बहन वास्ते देख के पासवर्ड कहता थैंक यू सर हैव अ नाइस फ्लाइट चलने चलो जी अपना समान जरा उपर रख दिता है आ तीन बैग मेरे ने अपनी सीट हैगी है बारों की मीह पैंदा पिया बार ना कुछ नज़र नहीं आ रहा बहुता ज़्यादा इधरों भी अपन लगनगे तकरीबन 2.5 घंटे 8 बजे फ्लाइट इधर उड़ेगी तो 9:25 से फ्लाइट जी है ना वो पहुँचेगी लिस्बन तो बस हूँ 1/2 घंटा रह गया 7:30 हो चुके हैं तो फ्लाइट उड़ेगी फिर देखते हैं 9:25 में पहुँचती है 9:25 तो मैं तो कह रहा 8 बजे उठ के 9:25 पहुँचने का टाइम इस करके कह रहा क्योंकि लिस्बन जड़ा है ना वो फ्रांस नालों भी 1 घंटा जड़ा है वो पिछे हैगा इस करके इंडिया तो फ्रांस का जड़ा टाइम का फर्क है वो है 4.5 घंटे का फ्रांस 4.5 घंटे पिछे हैगा तो जो पोर्चुगल है वो 5.5 घंटे पिछे हैगा आ चक्कर है। इस टाइम सवेर के 7:45 पे ने पर हजे तक वेखो चानण नहीं होया है मतलब 7:45 भी हनेरा ही है इतने मैं जो पैरिस आया सदो भी हनेरा सगा तो हम पैरिस तो उड़ान भरन लगे है तो हाले तक भी हनेरा ही है मतलब पैरिस चानण के केहोजा लगता है कुछ नहीं पता दिने वेखिया ही नहीं पैरिस न फ्रांस में दिने वेखिया ही नहीं आए हनेरे ही चले हैं पता नहीं 8 बज गए ने चानण क्यों नहीं हो रहा पता नहीं इतने किन्ने बजे सूरज निकलता है एक रात का मीह पई जा रहा है तो वो करके साफ नहीं है ना तुम पानी नज़र आ रहा होगा क्या देखो हनेरा ही है हाले तक Christmas in my heart
promise Santa's coming to visit. No, he wouldn't miss this in Christmas times. इस टाइम बजते पेने सवेर के 9:20 ये टाइम जोड़ा है ये पोर्चुगल वाला टाइम है ते इंडिया के मतलब ला लो इंडिया 5:30 अगे है तो पोर्चुगल की टाइमिंग जी है वो 5:30 पिछे की हैगी है तकरीबन 10 मिनट रह गए हैं फिर प्लेन जो लैंड करेगा बदलों तो थले आ गया जहाज थले है लिस्बन लगता वेखो उधर ना समुद्र भी थोड़ा नजर आएगा हमने थोड़ी थोड़ी फ्लाइट जिदा जिदा अगे जाएगी ना वो देखो समुद्र शुरू हो गया लैंडिंग जी है वो हो चुकी हैगी है तो बस हम बाहर निकलन का वेट है पहुँच गए उपरों की बड़ा ही सोहना लगता पाया वीडियो देखा होना कि सोहना लगता पे शहर मतलब लाजवाब अपना मिशन जोड़ा सगा वो सक्सैसफुल हो गया पहुँच गए अपने टिकाने के उत्ते मेन टिकाणा अपना यही सगा जिथे आप पहुँचना सगा लो जी एयरपोर्ट के अंदर तो पहुँच गए है पर यह नहीं पता चल पा रहा इतने कि अपना बेल्ट नंबर किन्ना है जिथे अपना समान आना है कुछ इतने आके ना समझ नहीं आ रहा हाले चलो देखते हैं की बनता बैगेज क्लेम लिखा हुआ वो वेख वेख के बस मैं उधर ही जाई जा रहा वहाँ बाकी उत्थे जाके पता लगेगा कितों मिलेगा अपना बैगेज लो जी अपनी बेल्ट नंबर 2 मिल गई मैं लगता सब तो लेट अज मैं ही पहुँचे हैगा वहाँ तो वेखते हैं इस 2 नंबर बेल्ट के उत्ते अपना समान आता कि नहीं आता बाकी सारे जने जा चुके हैं वेखो इतने कोई भी नहीं है मैं कल्ला ही रह गया वहाँ ये आई थिंक अपना ही बैग हो सकता रेड वाला चेक करिए अपने कि नहीं मैं कुछ ना कुछ समान ना पाया हों जहाँ जिस तो पता लग जाए हाँ ये रूम अपने चलो जी 2 बैग से एक वाला दोवें बैग जोड़े ने आ गए है तो मैं तो लग रहा शायद चो गया इन्हों के कुछ ना कुछ बैगों के कित डीओ पाए थे डीओ ही ना चो गए हूँ या कित फिक्स होना चो गई हो यह तो हम बैग खोलेंगे तो पता लगेगा की नुकसान होया लो जी ट्रॉली के रख लिया समान तो हम आप निकलते हैं समान ना काफ़ी दूर सगा मतलब जितों बैगेज क्लेम मैं किया बहुत दूर सगा मैं तो यह लगा मैं क्या सारे जने चले गए हैं तो अपना काम जो खराब हो जाना पता नहीं पहुँच भी पाना बैगेज तक कि नहीं कोई आंदा नवी जगह के उत्ते थोड़ा जहा बंदा घबर जाता चलो जी मिल गया समान हूँ निकलीए बहर लो जी आप मेन टिकाने के उत्ते जिते आना सगा वो पहुँच चुके है ਤੇ ਮਹਾਰਥੀ ਸਾਨੂੰ ਲੈਣ ਵਾਸਤੇ ਆ ਗਏ ਨੇ ਮਹਾਪੁਰਸ਼ ਪਹੁੰਚ ਚੁੱਕੇ ਨੇ ਬਹੁਤ ਖੁਸ਼ੀ ਹੋਈ ਹੈ ਇਹਨਾਂ ਦੇ ਆਣ ਦੀ ਦੋ ਬਲਜੀਤ ਸਿੰਘ ਇਕੱਠੇ ਹੋ ਗਏ ਨੇ ਅੱਜ ਠੀਕ ਹੈ ਰਾਜਪੁਰਾ ਤੇ ਠੀਕ ਹੈ ਟਰਮੀਨਲ 1 ਦੇ ਉੱਤੇ ਆਪਣੀ ਫਲਾਈਟ ਜਿਹੜੀ ਹੈ ਉਹ ਇੱਥੇ ਆਈ ਹੈਗੀ ਹੈ ਤੇ ਮਹਾਪੁਰਖ ਪਹਿਲਾਂ ਹੀ ਪੁੱਜੇ ਹੋਏ ਸੀਗੇ ਲੈਣ ਵਾਸਤੇ ਆਲੇ ਦੁਆਲੇ ਦਾ ਵੀ ਮਾਹੌਲ ਵਿਖਾ ਦਿਓ ਬਰਸਾਤ ਵਗੈਰਾ ਬਹੁਤ ਹਾਂ ਮੀਂਹ ਜਿਵੇਂ ਫਰਾਂਸ ਦੇ ਵਿੱਚ ਪੈਂਦਾ ਪਿਆ ਸੀ ਨਾ ਉਸੇ ਤਰ੍ਹਾਂ ਇੱਥੇ ਵੀ ਮੀਂਹ ਜਿਹੜਾ ਉਹ ਪੈਂਦਾ ਪਿਆ ਹੈਗਾ ਤੇ ਹੁਣ ਅਸੀਂ ਜਾਵਾਂਗੇ ਕਿਵੇਂ ਮੈਟਰੋ ਹੁਣ ਮੈਟਰੋ ਤੇ ਆਪਾਂ ਜਾਵਾਂਗੇ ਘਰ ਤੱਕ ਜਾਣਾ ਪਹਿਲਾਂ ਕਿੱਥੇ ਜਾਣਾ ਘਰ ਤੱਕ ਜਾਣਾ ਘਰ ਤੱਕ ਠੀਕ ਹੈ ਘਰ ਤੱਕ ਘਰ ਲੈ ਜਾਣਾ ਸਿੱਧਾ ਘਰ ਵਾਲੇ ਪਾਸੇ ਨੂੰ ਮੈਟਰੋ ਤੇ ਹੁਣ ਜਾਵਾਂਗੇ ਤੇ ਬਸ ਅੱਗੇ ਦੀ ਕਾਰਵਾਈ ਜਿਹੜੀ ਤੁਹਾਨੂੰ ਦਿਖਾਉਂਦੇ ਆ
ਸ਼ਾਹਰੁਖ ਖਾਨ ਨੇ ਗੱਲ ਕਹੀ ਸੀ ਆਪਣੀ ਫਿਲਮ ਓਮ ਸ਼ਾਂਤੀ ਓਮ ਦੇ ਵਿੱਚ ਕਿ ਜਿਸ ਚੀਜ਼ ਨੂੰ ਤੁਸੀਂ ਦਿਲੋਂ ਚਾਹੁੰਦੇ ਹੋ ਨਾ ਬੜੀ ਸ਼ਿੱਦਤ ਦੇ ਨਾਲ ਚਾਹੁੰਦੇ ਹੋ ਤੇ ਸਾਰੀ ਕਾਇਨਾਤ ਤੁਹਾਨੂੰ ਉਸ ਪਾਸੇ ਮਿਲਾਉਣ ਨੂੰ ਲੱਗ ਜਾਂਦੀ ਹੈ ਤੇ ਇਹ ਚੀਜ਼ ਜਿਹੜੀ ਹੈ ਨਾ ਮੈਂ ਵੇਖੀ ਹੈ ਆਪਣੇ ਇੰਡੀਆ ਤੋਂ ਲੈ ਕੇ ਇੱਥੇ ਤੱਕ ਦੇ ਸਫ਼ਰ ਦੇ ਵਿੱਚ ਕਿ ਕਿਵੇਂ ਨਿੱਕੀਆਂ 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 ਕਣੀਆਂ ਜਿਹੜੀਆਂ ਉਹ ਜੁੜਦੀਆਂ ਗਈਆਂ ਅਤੇ ਇੱਥੇ ਤੱਕ ਮੈਂ ਪੁੱਜਿਆ ਇੱਥੇ ਆਉਣਾ ਕੋਈ ਸੌਖਾ ਨਹੀਂ ਸੀਗਾ ਆਸਾਨ ਕੰਮ ਨਹੀਂ ਸੀਗਾ ਪਰ ਸਾਰੀ ਕਾਇਨਾਤ ਨੇ ਕਿਵੇਂ ਸਾਥ ਦਿੱਤਾ ਹੈਗਾ ਇਹ ਬੜੀ ਨੋਟ ਕਰਨ ਵਾਲੀ ਗੱਲ ਹੈ ਅਤੇ ਉਹ ਸਾਰਾ ਕੁਝ ਤਾਂ ਮੈਂ ਬਿਆਨ ਕਰਕੇ ਦੱਸ ਵੀ ਨਹੀਂ ਸਕਦਾ ਕਿ ਕਿਵੇਂ ਕਿਵੇਂ ਸਾਥ ਦਿੱਤਾ ਹੈਗਾ ਪਰ ਦਿੱਤਾ ਹੈਗਾ ਅਤੇ ਉਹ ਜਿਹੜਾ ਡਾਇਲੋਗ ਸੀ ਨਾ ਉਸ ਫਿਲਮ ਦਾ ਉਹ ਵਾਕਿਆ ਹੀ ਮਤਲਬ ਵਧੀਆ ਡਾਇਲੋਗ ਸੀਗਾ ਅਤੇ ਉਹ ਅਸਲੀ ਜ਼ਿੰਦਗੀ ਦੇ ਵਿੱਚ ਵੀ ਉਹ ਚੀਜ਼ ਜਿਹੜੀ ਹੈ ਉਹ ਵਾਕਿਆ ਢੁੱਕਦੀ ਹੈ ਜੇ ਦਿਲੋਂ ਤੁਸੀਂ ਕਿਸੇ ਚੀਜ਼ ਨੂੰ ਚਾਹੋਗੇ ਨਾ ਤਾਂ ਉਹ ਚੀਜ਼ ਪੂਰੀ ਹੋ ਜਾਂਦੀ ਹੈ ਹਾਂ ਕੋਈ ਮਾੜਾ ਕੰਮ ਨਾ ਹੋਵੇ ਵਧੀਆ ਤੁਹਾਡੀ ਸੋਚ ਹੋਵੇ ਵਧੀਆ ਸੋਚ ਲੈ ਕੇ ਚੱਲੋ ਅਤੇ ਜ਼ਰੂਰ ਕਾਮਯਾਬੀ ਮਿਲੇਗੀ ਅਤੇ ਅੱਜ ਇੱਥੇ ਪੁੱਜਿਆ ਵਾਂ ਅਤੇ ਮੈਨੂੰ ਲੱਗਦਾ ਹੈ ਕਿ ਕਾਮਯਾਬੀ ਮਿਲੀ ਹੈ ਜੋ ਚੀਜ਼ 2 ਸਾਲ ਤੋਂ ਸੋਚ ਰਹੇ ਕਾਫੀ ਲੰਬਾ ਇੰਤਜ਼ਾਰ ਕਰਨ ਤੋਂ ਬਾਅਦ ਅਤੇ ਅੱਜ ਪੁਰਤਗਾਲ ਵਿੱਚ ਪਹੁੰਚ ਹੀ ਗਏ ਬੜੀ ਖੁਸ਼ੀ ਹੋਈ ਇਸ ਗੱਲ ਦੀ ਅਤੇ ਵੀ 2 ਵਜੇ ਜੀਤ ਕਰਦੇ ਹੋ ਬਸ ਠੀਕ ਹੈ ਮੈਨੂੰ ਇੱਦਾਂ ਲੱਗ ਰਿਹਾ ਸੀ ਵੀ ਜਿਵੇਂ ਮੇਰੀ ਅੱਧੀ ਤਾਕਤ ਉੱਥੇ ਹੈ ਹੁਣ ਪੂਰੀ ਹੋ ਗਈ ਚਲੋ ਜੀ ਹੁਣ ਚੱਲਦੇ ਹਾਂ ਮੈਟਰੋ ਵਾਲੇ ਪਾਸੇ ਲਓ ਜੀ ਪਹਿਲੀ ਮੈਟਰੋ ਤੋਂ ਅਸੀਂ ਉਤਰ ਚੁੱਕੇ ਹੈਗੇ ਹਾਂ ਸਾਡੇ ਪਿੱਛੇ ਹੈ ਇਸ ਮੈਟਰੋ ਦੇ ਵਿੱਚ ਆਪਾਂ ਆਏ ਸੀਗੇ ਅਤੇ ਹੁਣ ਲੈਣੀ ਹੈ ਦੂਸਰੀ ਮੈਟਰੋ ਅਤੇ ਦੂਸਰੀ ਮੈਟਰੋ ਲੈਣ ਵਾਸਤੇ ਜਾਣਾ ਪਏਗਾ ਲਿਫਟ ਦੇ ਜ਼ਰੀਏ ਲਿਫਟ ਲੈ ਕੇ ਫਿਰ ਜਾਂਦੇ ਹਾਂ ਆਪਾਂ ਉੱਪਰ ਸਾਡੀ ਮੈਟਰੋ ਚੰਗੀ ਭਲੀ ਆਈ ਪਈ ਸੀਗੀ ਮਹਾਂਪੁਰਖਾਂ ਨੇ ਗੜਬੜ ਕਰਕੇ ਮੈਟਰੋ ਕਢਾ ਦਿੱਤੀ ਮੈਟਰੋ ਕਢਾ ਦਿੱਤੀ ਹੈ ਇਹਨੂੰ ਭੁਲੇਖਾ ਲੱਗ ਗਿਆ ਮੈਨੂੰ ਲੱਗ ਗਿਆ ਭੁਲੇਖਾ ਇਹਨੂੰ ਭੁਲੇਖਾ ਲੱਗ ਗਿਆ ਵੀ ਉਹ ਸਾਹਮਣੇ ਵਾਲੇ ਪਾਸੇ ਆਈ ਪਰ ਇੱਥੇ ਆਉਣੀ ਸੀ ਉਹ ਮਤਲਬ ਸਹੀ ਜਗ੍ਹਾ ਤੇ ਖੜੇ ਹੋਏ ਟਿਕਾਣਾ ਸਾਡਾ ਸਹੀ ਅਤੇ ਅਸੀਂ ਪਹੁੰਚ ਗਏ ਆਪਣੇ ਟਿਕਾਣੇ 'ਤੇ ਇਸ ਤੋਂ ਬਾਅਦ ਲੈਣੀ ਹੈ ਬੱਸ ਅਤੇ ਬੱਸ ਲੈ ਕੇ ਫਿਰ ਘਰੇ ਚਲੋ 5 ਮਿੰਟਾਂ ਦੇ ਵਿੱਚ ਲਾਸਟ ਬੱਸ ਦੇ ਵਿੱਚ ਜਾ ਕੇ ਆਪਾਂ ਸਮਾਪਤੀ ਕਰ ਦੇਣੀ ਹੈ ਅਤੇ ਇੱਥੇ ਆਪਾਂ ਵੇਟ ਕਰਦੇ ਪਏ ਹਾਂ ਬੱਸ ਦੀ ਬੱਸ ਆਉਣ ਵਾਲੀ ਹੈ ਉਹ ਵਾਲੀ ਬੱਸ ਹੈ ਜਿਹਦੇ ਵਿੱਚ ਆਪਾਂ ਜਾਣਾ ਘੁੰਮ ਕੇ ਇੱਧਰ ਨੂੰ ਆਊਗੀ To be daring, baby, dance the night away. I let my head down if I won. Don't you just get tired chasing fame and being pretty all the time? Doesn't sound like fun. ਲਓ ਜੀ ਆਪਾਂ ਜਿਹੜੇ ਟਿਕਾਣੇ ਦੇ ਉੱਤੇ ਪਹੁੰਚਣਾ ਸੀਗਾ ਪਹੁੰਚ ਗਏ ਹੈਗੇ ਹਾਂ ਅਤੇ ਅੱਜ ਵਾਲੇ ਵਲੋਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਇਸੇ ਜਗ੍ਹਾ ਮੈਂ ਰੁਕਣਾ ਹੈਗਾ ਉਹ ਜਿੱਥੇ ਰੁਕਣਾ ਉਹ ਤੁਹਾਨੂੰ ਪਤਾ ਮੈਂ ਵਿਖਾਵਾਂਗਾ ਨਹੀਂ ਠੀਕ ਹੈ ਅਤੇ ਅੰਦਰੋਂ ਵਿਖਾ ਦਾਂਗੇ ਬਾਹਰੋਂ ਕੀ ਹੈ ਉਹ ਨਹੀਂ ਵਿਖਾਵਾਂਗਾ ਅਤੇ ਇਸ ਵਾਲੇ ਵਲੋਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਧੂੰਆਂ ਧੂੰਆਂ ਆ ਗਏ ਆ ਸਾਰਾ ਇਸ ਵਾਲੇ ਵਲੋਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਜੇ ਅੱਜ ਵਾਲਾ ਵਲੋਗ ਤੁਹਾਨੂੰ ਚੰਗਾ ਲੱਗਾ ਇਸ ਵੀਡੀਓ ਨੂੰ ਲਾਈਕ ਕਰਿਓ ਸ਼ੇਅਰ ਕਰ ਦਿਓ ਕਮੈਂਟ ਕਰਕੇ ਦੱਸਿਓ ਇਸ ਵਲੋਗ 'ਚ ਕੀ ਚੰਗਾ ਲੱਗਾ ਕੀ ਮਾੜਾ ਲੱਗਾ ਜੇ ਸਾਡੇ ਯੂਟਿਊਬ ਚੈਨਲ 'ਤੇ ਨਵੇਂ ਹੋ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ ਬੈਲ ਆਈਕਨ ਦਬਾ ਦਿਓ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ ਟਾਟਾ ਬਾਏ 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 ਚਲੋ ਚਲੋ ਹੁਣ ਇੰਟਰਨੈਸ਼ਨਲ ਵਲੋਗ ਆਉਣਗੇ ਪਹਿਲਾਂ ਨੈਸ਼ਨਲ ਵਲੋਗ ਆਉਂਦੇ ਸੀ ਹੁਣ ਇੰਟਰਨੈਸ਼ਨਲ ਸੋ ਮਚ ਬੈਟਰ